ਕੀ ਚੱਲ ਰਿਹਾ ਜੀ ਗਾਂ ਕਿੱਥੇ ਆ ਤੇਰੀ ਗਾਂ ਮੈਸਤਰੀ ਜੀ ਪੂਰੀ ਅੱਗੇ ਹੋਏ ਹੋਏ ਨੇ ਗੁੱਡ ਮਾਰਨਿੰਗ ਜੀ ਸਭ ਨੂੰ ਸਵਾਗਤ ਇੱਕ ਹੋਰ ਵੀਡੀਓ ਦੇ ਵਿੱਚ ਇਹਦੇ ਵਿਚਾਰੀ ਦੇ ਮਸਾਂ ਹੀ ਕਦੇ ਉਹ ਹੁੰਦਾ ਵੀ ਇਹਨੂੰ ਕੱਢੀਏ ਆਪਾਂ ਨਾ ਘੱਟ ਨਿਕਲਣ ਲੱਗੀ ਗੱਡੀ ਇਹ ਤੇ ਮੈਂ ਤਾਂ ਮੋਟਰ ਚੱਲਿਆ ਸੀਗਾ ਝੋਨਾ ਵੱਢਿਆ ਇੱਥੇ ਕੱਲ ਦੌੜੀ ਵਾਲਾ ਬੰਪਰ ਚੱਕਣਾ ਵਾ ਮੈਸਤਰੀ ਲਾ ਕੇ ਆਉਣਾ ਜਿਹੜਾ ਕੱਲ ਟੁੱਟ ਗਿਆ ਸੀ 855 ਦਾ ਬੰਪਰ ਪਿਛਲੀ ਵੀਡੀਓ ਦੀ ਦੇਖਿਆ ਹੋਊਗਾ ਤੇ ਅੱਜ ਤੁਹਾਨੂੰ ਦਿਖਾਵਾਂਗੇ ਭਾਈ ਅੱਗੇ ਆਪਾਂ ਟਰਬੋ ਕਿਉਂਕਿ ਹੁਣ ਖੇਤ ਬੋਣੇ ਆ ਮਲਚਰ ਮੁਲਚਰ ਫੇਰਨਾ ਵਾ ਟਰੈਕਟਰ ਦੀ ਜ਼ਰੂਰਤ ਆ ਅੱਜ ਜਾਂਦੇ ਹਾਂ ਬਾਈ ਤੂੰ ਇਦੋਂ ਬਾਅਦ ਆਪਾਂ ਉੱਥੇ ਜਾਣਾ ਲਵਾਰੇ ਬਾਈ ਉਹਨਾਂ ਕੋਲੇ ਜਾ ਕੇ ਦੇਖਦੇ ਹਾਂ ਕੰਮ ਕਰ ਇੱਕ ਪੈਪਾਂ ਪਈਆਂ ਲਿਆਂਦੀਆਂ ਪਈਆਂ ਉਹ ਜਿਹੜੀਆਂ ਦੌੜੀਆਂ ਕੱਲ ਲੈਣ ਗਿਆ ਸੀ ਉਹ ਤੇ ਸਮਾਨ ਸਮੂਨ ਲੈ ਕੇ ਚੱਲਦੇ ਹਾਂ ਉੱਥੇ ਟਰਬੋ ਲਵਾ ਕੇ ਟਰੈਕਟਰ ਲੈ ਕੇ ਜੀ ਕਰਾਂ ਹਨਾ ਕੰਮ ਕਾਰ ਕਰੀਏ ਉਹਦੇ ਝੋਨਾ ਦਾ ਵੱਡਿਆ ਗਿਆ ਤੇ ਚਲੋ ਟਰੈਕਟਰ ਆਏ ਹਲੇ ਆ ਦਿੰਦਾ ਆਪਾਂ ਨੂੰ ਵੀ ਰੁਕਣਾ ਪੈਣਾ ਮਲਚਰ ਨਹੀਂ ਸੀ ਮਿਲਿਆ ਮਲਚਰ ਕੱਲ ਨੂੰ ਮਿਲੂਗਾ ਤੇ ਬਲਟਾਵੇਂ ਮਲਟੂਵੇਂ ਜਿਹੜੇ ਮਿਲ ਮੁਲ ਗਿਆ ਮਲਚਰ ਮੁਲਚਰ ਮਾਰ ਕੇ ਆਪਾਂ ਉਹ ਕਰ ਦੇਣਾ ਆਪਾਂ ਕਿਹੜਾ ਅੱਗ ਲਾਉਣੀ ਆ ਤੇ ਚਲੋ ਆਹ ਕੰਮ ਕਰੀਏ ਪਹਿਲਾਂ ਦੌੜੀਏ ਦਾ ਬੰਪਰ ਛੱਡ ਕੇ ਜੀ ਇਹਦੀ ਮੌਜ ਦਿਖਾਈ ਗੱਡੀ ਦੀ ਇਹਦੀ ਮੌਜ ਕੀ ਹੁੰਦੀ ਜੇ 18 ਦੀ ਆਹ ਬੰਪਰ ਇੱਧਰ ਨੇੜੇ ਚੱਕ ਲੈਣਾ ਆਪਾਂ ਮੋਟਰ ਨੇ ਮੈਂ ਕਹੀ ਜਾਂਦਾ ਵੀ ਗੱਡੀ ਦੱਬਦੀ ਜੀ ਕਿਉਂ ਆ ਉਹ ਲੋਡ ਜਿਹਾ ਲੈਂਦੀ ਆ ਇੱਧਰ ਵੀ ਛਾਣ ਜਿਹਾ ਪਿਆ ਅਤੇ ਥੱਲੇ ਗਿੱਲਾ ਬਹੁਤ ਆ ਕਹੀ ਜਾਂਦਾ ਮੈਂ ਕਿਹਾ ਵੀ ਮਾੜਾ ਮਾੜਾ ਲੋਡ ਲੈ ਕੇ ਚੱਲਣ ਡੀ ਜੀ ਰਾਤ ਮੰਡੀ ਚੱਕ ਕੇ ਲੈ ਕੇ ਆਇਆ ਜਿਹੜੀ ਛਾਣ ਜਿਹੜਾ ਪਹਿਲਾਂ ਪਿਆ ਸੀਗਾ ਉਹ ਛਾਣ ਚੱਕ ਕੇ ਲੈ ਕੇ ਆਇਆ ਹੁਣ ਵਾਲਾ ਤਾਂ ਹਲੇ ਅੱਜ ਲੱਗੂ ਉਹਨੂੰ ਕਰਨਾ ਕੰਮ ਫਿਰ ਬੰਪਰ ਨੂੰ ਲੈਟ ਲੂਟ ਮੈਂ ਕਿਹਾ ਲੈਟ ਦੀ ਵੀ ਤਾਰ ਦੀ ਖੁੱਲ੍ਹ ਗਈ ਹੋਣੀ ਟੁੱਟ ਗਈ ਹੋਣੀ ਉੱਪਰ ਬੰਪਰ ਤਾਂ ਬਜਰੀ ਭਾਈ ਲੱਗਦੀ ਆ ਮੈਨੂੰ ਮੂਹਰੇ ਹੋਰ ਗੁਜਰੀ ਚੱਕੀ ਇਹਨੂੰ ਕਰੀਏ ਕਾਬੂ ਜਿਹਾ ਕਿਹਾ ਇੱਥੇ ਟੁੱਟ ਗਈ ਯਾਰ ਆਹ ਸਪੋਰਟ ਵੀ ਘੱਟ ਲੱਗੀ ਹੋਈ ਆ ਆਹ ਪੱਤੀ ਦੇ ਸਾਰੇ ਸੀਗਾ ਅਤੇ ਇੱਥੇ ਟੋਚਨ ਪਾਇਆ ਹੋਇਆ ਸੀਗਾ ਮੂਹਰਲੇ ਪਾਸੇ ਇੱਥੇ ਆਹ ਨਾਟਕ ਸੀ ਅਸੀਂ ਤਿੰਨ ਉਹਨਾਂ ਨੇ ਪੱਟ ਕੇ ਝੜਕੇ ਨਹੀਂ ਇੰਨੀ ਹੈ ਨਹੀਂ ਸੀ ਬਿਸਕੁਟ ਸੱਚੀ ਗੱਲ ਆਹ ਤਾਂ ਉਵੇਂ ਫੋਕੀ ਹੀ ਸੀਗੀ ਅਤੇ ਇਹਦੇ ਸਾਰੇ ਖੜ੍ਹਾ ਰਿਹਾ ਮਾੜਾ ਜਿਹਾ ਆਹ ਨਾੜ ਉੱਤੇ ਦੋ ਸੀਗੇ ਇੱਕ ਇੱਥੇ ਸੀਗਾ ਉਹ ਤਿੰਨ ਤੋੜ ਕੇ ਮਾਰੇ ਉਹਨੇ ਖਲਾਸ ਮੂਹਰੇ ਪਤਾ ਕੀ ਜਿਹਨਾਂ ਨਾਲ ਕੰਪੇਅਰ ਕਰੇ ਸਾਡੇ ਲੈਵਲ ਦੇ ਜਿਹਨਾਂ ਨਾਲ ਕੰਪੇਅਰ ਕਰੇ ਮੰਨਦੇ ਫਿਰ ਚੱਕੀ ਇਹਨੂੰ ਰੱਖੀਏ ਕਰਾਂ ਕਿਉਂ ਲੱਗ ਗਈ ਸੀ ਨਾ ਗੱਡੀ ਪੂਰੀ ਟਰੈਕ 'ਤੇ ਸਿੱਧੀ ਆ ਕੇ ਪਰ ਠੀਕ ਆ ਇਹਨੂੰ ਲਾਈਏ ਅਤੇ ਆਪਾਂ ਚੱਲੀਏ ਕਰਾਂ ਉੱਧਰ ਨੂੰ 10-11 ਵੱਜ ਗਏ ਮੈਂ ਕਹਿੰਦਾ ਉਹ ਬੱਕੀ ਲਾਦੀ ਘਰੇ ਚੱਕ ਲਈ ਸੱਚ ਆਹ ਸੀਗੀ ਇੱਕ ਪੈਪ ਦੀ ਵਾਪਸੀ ਵਾਲੀ ਅਤੇ ਅਡਾਪਟਰ ਆ ਵਾਪਸੀ ਵਾਲਾ ਏਜੰਸੀ ਬਾਰੇ ਫੜਿਆ ਹੀ ਆ ਕੱਲ੍ਹ ਅਤੇ ਬਸ ਚੱਲਦੇ ਹਾਂ ਉੱਧਰ ਹੁਣ ਇੱਧਰ ਵੀ ਬਾਈ ਪਲਟਾਈ ਜਾਂਦਾ ਖੇਤ ਉਹਦੇ ਧਰ ਤੱਕ ਜਾਣੀ ਆਹ ਆਪਣੀ ਮੋਟਰ ਦੂਜੀ ਜਿਹੜੀ ਠੇਕੇ ਦਿੱਤੀ ਹੋਈ ਆ ਆਹ ਵਾਰੀ ਆਹ ਸੀਜਨ ਅਗਲੀ ਵਾਰ ਤਾਂ ਪਤਾ ਨਹੀਂ ਬਾਕੀ ਦਾ ਹਾਲੇ ਝੋਨਾ ਖੜਾ ਹਰਾ ਆ ਲੇਟ ਲੱਗਿਆ ਹੋਊਗਾ ਅਤੇ ਬਸ ਮੈਂ ਘਰੋਂ ਨਿਕਲ ਪਿਆ ਜਾ ਰਿਹਾ ਚੱਕੀ ਜਾਂਦੇ ਆ ਫੱਟੇ ਆਲੂ ਵਾਲੇ ਪਲਟਾਈ ਤੁਰੀ ਜਾਂਦੇ ਆ ਪਲਟਾਈ ਤੁਰੀ ਜਾਂਦੇ ਆ ਬਾਈ ਵੀ ਆਲੂ ਲਾਉਂਦਾ ਹੁੰਦਾ ਇੱਥੇ ਲਗਭਗ ਮੈਂ ਕਹਿੰਦਾ ਸਾਰੇ ਆਲੂ ਹੀ ਲਾਊ ਹੁਣ ਇੱਥੇ ਫਿਰ ਸਭ ਤੋਂ ਜ਼ਿਆਦਾ ਪੁੱਛਿਆ ਜਾਣ ਵਾਲਾ ਕੁਐਸਚਨ ਯੂਟਿਊਬ 'ਤੇ ਥੱਲੇ ਕਮੈਂਟਾਂ ਇਹਦੇ ਵਿੱਚ ਰਜਾ ਪੁੱਛਿਆ ਹੀ ਜਾਂਦਾ ਇਹ ਕਦੇ ਕਦੇ ਇੰਸਟਾ 'ਤੇ ਵੀ ਆ ਜਾਂਦਾ ਇੰਸਟਾ 'ਤੇ ਮੈਸੇਜ ਵੀ ਆ ਜਾਂਦੇ ਆ ਅਤੇ ਆਸਕ ਮੀ ਕੁਐਸਚਨ ਜੇ ਮੈਂ ਕਦੇ ਭੁੱਲ ਭੁੱਲ ਕੇ ਪਾ ਦਾਂ ਉਹਦੇ ਵਿੱਚ ਸਭ ਤੋਂ ਵੱਧ ਪੁੱਛਿਆ ਜਾਣ ਵਾਲਾ ਕੁਐਸਚਨ ਇਹੀ ਹੁੰਦਾ ਬਾਈ ਜ਼ਮੀਨ ਕਿੰਨੀ ਆ ਬਾਈ ਖੇਤੀ ਕਿੰਨੀ ਕਰਦੇ ਹੋ ਖੇਤੀ ਦੱਸਦੀ ਆ ਖੇਤੀ ਬਾਈ ਆਪਾਂ ਕਰਦੇ ਹਾਂ ਹੁਣ ਫਿਲਹਾਲ ਦੀ ਘੜੀ 20-22 ਕਿੱਲਿਆਂ ਦੀ ਅਤੇ ਜਿੰਨੀ ਕੁ ਕਰਦੇ ਹਾਂ ਆਪਾਂ ਓਨੀ ਹੀ ਆਪਣੀ ਠੇਕੇ ਦਿੱਤੀ ਹੋਈ ਆ ਬਾਬਾ ਲਾਲਾ ਥੱਲੇ ਕਿਉਂ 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 ਜਮਾਂ ਉੱਤੇ ਚਾੜੀ ਲਈ ਹੁੰਦਾ ਮਾੜਾ ਜਿਹਾ ਟਾਇਰ ਥੱਲੇ ਲਾ ਲਓ ਕੀ ਹੋਜੂ ਅਤੇ ਬਸ ਹੁਣ ਦੱਸ ਹੀ ਦਿੱਤਾ ਵੀ ਜਿੰਨੀ ਕਰਦੇ ਆ ਖੇਤੀ ਇੰਨੀ ਕੁ ਠੇਕੇ 'ਤੇ ਆ ਇੱਧਰਲੇ ਰਾਹ ਦੇ ਉੱਤੇ ਜਿਹੜੀ ਆ ਹੁਣ ਦਿਖਾਈ ਸੀ ਪਿੱਛੇ ਮੈਂ ਬੜਾ ਜ਼ਿਆਦਾ ਪੁੱਛਿਆ ਜਾਂਦਾ ਬੜਾ ਜ਼ਿਆਦਾ ਪੁੱਛਿਆ ਜਾਂਦਾ ਮੈਂ ਕਿਹਾ ਦੱਸ ਦੀ ਬਾਕੀ ਓਕੇ ਯਾਰ ਬੁੱਢਾ ਜਾ ਕੇ ਮਿਲਦੇ ਹਾਂ ਗੁੱਡ ਮਾਰਨਿੰਗ ਇਹ ਬੰਦਿਆਂ ਦੀ ਗੁੱਡ ਮਾਰਨਿੰਗ ਹੋਣ ਹੋਈ ਆ 11:30 ਹੋ ਗਏ ਇਹਦੇ ਬਾਲ ਦੇਖੋ ਧਿਆਨ ਨਾਲ ਸੁੱਤੀ ਉੱਠੀ ਆ ਸਾਡੇ ਤਾਂ 9 ਵਜੇ ਹੁੰਦੀ ਆ ਤੜਕੇ ਜਿਹੜੇ 5 ਵਜੇ ਉੱਠੇ ਸੀ ਡੇਲੀ ਰੁਟੀਨ ਆ ਵੀਰ ਚਾਹੇ 8 ਵਜੇ ਨਾ ਉੱਠੇ ਹੋਏ 11 ਵਜੇ ਕੀ ਚੱਲ ਰਿਹਾ ਮਾਹੌਲ ਕੀ ਆ ਜਾ ਕੇ ਪਤਾ ਆਪਣਾ ਖੋਲਿਆ ਤਾਂ ਹੋਊ ਟਰਾਲੀਆਂ ਕੱਢਿਆ
ਇਹਨਾਂ ਨੂੰ ਘਰਾਂ ਦੇ ਨਹੀਂ ਜਗ੍ਹਾ ਮੁੱਲ ਲੈ ਲੈਣੇ ਸੀ ਖੁੰਜਾ ਜਾ ਦਿੰਦੇ ਹੀ ਨਹੀਂ ਅਗਲੇ ਗਰਾਰੀ ਅੱਲਾ ਤੇ ਕਦੇ ਅਜੀ ਹਲਵਾਰੇ ਆ ਗਏ ਇੱਥੇ ਲਾਓ ਅਲੱਗ ਲੱਗੂ ਅੱਜ ਸਾਹਿਬ ਜੀ ਪੂਰੀ ਦਿਹਾੜੀ ਲੱਗੂ ਬਾਈ ਦਿਹਾੜੀ ਨਹੀਂ ਡਰਪੂ ਗੱਲ ਕਰਦਾ ਮੈਂ ਸਾਇਆ ਖੜਾ ਕਰ ਖੋਲ ਦੀ ਸ਼ੋ ਖੋਲ ਤੀ ਖੜਾਦਾ ਤੇ ਟਰੈਕ ਤੇ ਰੱਗ ਗਿਆ ਸ਼ੋ ਖੋਲੀ ਆਪ ਜੀ ਕਹਨੇ ਆ ਕਹਨੇ ਕੀ ਬਸ ਬਾਈ ਘੱਟ ਆਉਂਦਾ ਕੀ ਚੱਲ ਰਿਹਾ ਜੀ ਗਾਂ ਕਿੱਥੇ ਆ ਤੇਰੀ ਗਾਂ ਉਹਦੇ ਬੰਨੇ ਵੀ ਫੋਨ ਨਾਲ ਬੂਮ ਹੈਲੋ ਹੈਲੋ ਕਰਦੇ ਬੱਗੂ ਆ ਬੱਗੂ ਕਰਦੇ ਗੂ ਉਹ ਬੁੱਗੂ ਉਹ ਬੁੱਗੂ ਗੁੱਡ ਮਾਰਨਿੰਗ ਆਏ ਜੀ ਗੁੱਡ ਮਾਰਨਿੰਗ ਕਹਿੰਦਾ ਕੀ ਬਣਦਾ ਕਾ ਉਹਦਾ ਆ ਦੇ ਬੜੀ ਦਾ ਜਾਂਦਾ ਕਿਸ ਪਾਸਟੀ ਕਰਨ ਕੀ ਹੈ ਉਹ ਲਾਦੀ ਐਂਡ ਜੋ ਦਾ ਤਗੜਾ ਹੀ ਆ ਐਂਡ ਜੋ ਦਾ ਤਗੜਾ ਹੀ ਆ ਕਹਿੰਦਾ ਲਵਾਇਆ ਨਹੀਂ ਜ਼ੋਰ ਲਵਾਵਾਂਗੇ ਫੇਰ ਦੇਖਾਂਗੇ ਉਹ ਤੇ ਸਮਾਨ ਖੁੱਲਿਆ ਪਿਆ ਤਗੜਾ ਹੀ ਆ ਹਾਂ ਵੀਰੇ ਤਾਂ ਫੁੱਲ ਖੁੱਲੀ ਫਿਰਦਾ ਦੇਖੀਏ ਇਹ ਆਪਣੇ ਨਾਲ ਵੀ ਵੱਧ ਖੁੱਲੀ ਆ ਨਹੀਂ ਹੈ ਨਹੀਂ ਉਹਦਾ ਉਹਦਾ ਨਾੜ ਜਾ ਪਾਏ ਚੈੱਕ ਕਰਦੇ ਸੀ ਉਹਦਨ ਤਾਂ ਹੀ ਪੰਗੇ ਸਮਾਨ ਰੱਖਣ ਨੂੰ ਗਿਆ ਹਲਵਾਰੀ ਲਾਓਗੇ ਕੀ ਕੰਟੈਕਟ ਨੰਬਰ ਜਾਂ ਕੋਈ ਆਈਡੀ ਉਡੀ ਆਈਡੀ ਕਰਨ ਲੱਗਿਆ ਹੋਇਆ ਬਾਈ ਜੀ ਐਵੇਂ ਨਾ ਭਾਂਦੀ ਹੋ ਨਵੀਂ ਨਵੀਂ ਫੋਨ ਚੱਲਦਾ ਚੱਲਦਾ ਹੀ ਦੇਲਾ ਹੋ ਗਿਆ ਜੀ ਗਲਤ ਲੈ ਆ ਦੁਬਾਰਾ ਲਿਆਉਣੀ ਪੈਣੀ ਪੈਪ ਨਹੀਂ ਲਗਣਾ ਚਲ ਮੈਂ ਕਰ ਲੈਣਾ ਜਗਾੜ ਕਰਕੇ ਤੇ ਟਾਈਮ ਬਚਾ ਦਿੰਦਾ ਵਾ ਵੀਰੇ ਟਰਬੋ ਲਾਉਣ ਲੱਗਿਆ ਮੁੰਡਾ ਨਵਾਂ ਕੰਮ ਸ਼ੁਰੂ ਕੀਤਾ ਮੁੰਡਾ ਨਵਾਂ ਕੰਮ ਸ਼ੁਰੂ ਕੀਤਾ ਵਾ ਕਰਦੇ ਹੋ ਸ਼ੇਅਰ ਮੁੰਡੇ ਨੂੰ ਕਹਿੰਦਾ ਗਲਤ ਲੈ ਆਇਆ ਤੂੰ ਕਹਿੰਦਾ ਪਰ ਕੋਈ ਨਹੀਂ ਮੈਂ ਜਗਾੜ ਕਰ ਦਿੰਦਾ ਵੀਰੇ ਕਰ ਦਿੰਦਾ ਤੂੰ ਆਰਡਰ ਲੈ ਲੈ ਮੜਾ ਜੀ ਉਹ ਆਇਆ ਕੈਪਟਨ ਆ ਵੇਟ ਚਕਾ ਵੇਟ ਦਾ ਪੀਤੀਆਂ ਤੂੰ ਆ ਵੇਟ ਚਕਾ ਗੱਡੀ ਰੱਖ ਦੇ ਡਿੱਗੀ ਖੋਲ ਲੈ ਇੱਕ ਮਿੰਟ ਮੈਂ ਵੇਟ ਦਾ ਭੇਤੀ ਆ ਚੁੱਬਰ ਬਿੱਟੂਆਂ ਗੱਟੀਆਂ ਕਰਾ ਲਈਆਂ ਹਲੋ ਕਿੰਨਾ 30-30 ਕੁਇੰਟਲ ਤੁਸੀਂ ਵੇਟ ਪਾ ਦਿੰਦੇ ਹੋ ਫੀਟਾਂ ਦੇ ਹੁਣ ਕੀ ਸੁਣੇ ਤਾਂ ਵਲੌਗ ਹੈ ਤਾਂ ਹੁਣ ਸਾਰਾ ਇਕੱਠਾ ਹੀ ਪਊਗਾ ਕਿਹੜਾ ਸਟੋਰੀ ਪਾਉਣ ਲੱਗੇ ਆਪਾਂ 40,000 ਲਾਦਾ ਬਈ 40 ਕੱਲੀ ਇਹਦੇ ਤੇ ਗਾੜੀ ਸਟਾਰਟ ਹੋ ਗਈ ਪਹਿਲੀ ਵਾਰ ਸਟਾਰਟ ਹੋ ਜਾਂਦਾ ਗੁਰੂ ਬਸ ਸਿਟੀ ਆ ਗਈ ਨਾਲ ਹੀ ਨਾ ਆ ਸਿਟੀ ਪਿਛਲੇ ਐਡੀ ਲਵਾ ਦੀ ਕਿੱਡੀ ਲਵਾ ਦੀ ਕਿੱਡੀ ਲਵਾ ਦੀ ਕਿੱਡੀ ਲਵਾ ਦੀ ਕਿੱਡੀ ਲਵਾ ਦੀ ਵੱਡੀ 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 ਟਰੱਕ ਵਾਲੀ ਲਾ ਦੀ ਵੀਰੇ ਹਾਂਜੀ ਦਾ ਜੀ ਲੱਗੀ ਕਰਦਾ ਗੱਡਾ ਵੱਡਾ ਹੀ ਕਰਦਾ ਗੱਡਾ ਹੈ ਹੁਣ ਆ ਰਹੇਗੀ ਪਲੇਟ ਪਲੂਟ ਬਣਾ ਕੇ ਹੌਲੀ ਹੌਲੀ ਉਹ ਵੀ ਖਤਰਨਾਕ ਆ ਗਈ ਆਪਾਂ ਕਿੱਥੇ ਚੱਲੇ ਹਾਂ ਅੱਛਾ ਹੋ ਮੈਂ ਭੁੱਲ ਗਿਆ ਸੀਗਾ ਇਹਦੇ ਜਾਂ ਗਲੀਆਂ ਕੱਢਣੀਆਂ ਨੇ ਪਲੇਟ ਦੇ ਵਿੱਚ ਪੈਂਟੀ ਜੀ ਬਣਾ ਦਿੱਤੀ ਸਾਰਾ ਕੁਛ ਬਾਈ ਨੇ ਆਹਲੀ ਅਤੇ ਬਾਲ ਗਲੀ ਗਲੀ ਕਢਾ ਕੇ ਡਰਪੋ ਬੈਠ ਆ ਪਲੇਟ ਦੇ ਵਿੱਚ ਗਲੀਆਂ ਕੱਢਣੀਆਂ ਗਲੀਆਂ ਉਹ ਰਹਿ ਗਏ ਨੇ ਪੈਪ ਰਹਿ ਗਈ ਮੇਨ ਸਿਟੀ ਇਹ ਲਵਾਵਾਂਗੇ ਆਪਾਂ ਸੀਜ਼ਨ ਤੋਂ ਬਾਅਦ ਬਾਈ ਕਹਿੰਦਾ ਵੀ ਸੀਜ਼ਨ ਦੇ ਵਿੱਚ ਤੂੰ ਸਿਟੀ ਨਹੀਂ ਲਾਉਣੀ ਹੈਗੀ ਵੀ ਉਹ ਘੁੱਟਦੀ ਆ ਟਰੈਕਟਰ ਨੂੰ
ਬੈਂਡੀ ਦੇ ਵਾ ਪਟਾਕੇ ਪਾਉਂਦੇ ਆ ਕਾ ਬਿਲਡਿੰਗ ਕਰਾਉਣੀ ਆ ਹਾਲੀ ਜਿਹੜੀ ਆ ਸਿਟੀ ਆ ਨਾ ਤੂੰ ਵੀ ਓਕੇ ਹੋ ਗਈਆਂ ਪੁੱਟ ਤੇ ਆਹ ਲਾਉਣੀ ਆ ਇੱਥੇ ਹੁਣ ਇਦਾਂ ਪੱਠੀ ਕੱਢਤੀ ਵਿੱਚੋਂ ਕਿਉਂਕਿ ਜਿਹੜੀ ਸੀ ਆਵਾਜ਼ ਤਾਂ ਆਪੀ ਗਿਆ ਕਰਦੀ ਆਵਾਜ਼ ਤਾਂ ਰਹੀ ਇੰਡੈਕਟਰ ਦੀ ਪੱਠੀ ਤੋਂ ਬਿਨਾਂ ਪਹਿਲਾਂ ਕਿੰਨਾ ਡਾਟ ਪਾਉਂਦਾ ਸੀਗਾ ਹੁਣ ਸਹੀ ਆ ਪੂਰਾ ਤੇਰੇ ਵਾਲੇ 35 ਲੱਗੀ ਹੋਈ ਆ ਨਾ ਉਹਦੇ ਪੱਠੀ ਲਾਉਣੀ ਪਈ ਆ ਵਾਲੇ ਨਹੀਂ ਉਹਦੇ ਵੀ ਲਾਦਾ ਪੱਠੀ ਚਲ ਫੇਰ 20 ਉਹਦਾ ਆਵਾਜ਼ ਉਹ ਘੱਟ ਲਗਾਉਂਦੀ ਆ ਇਹ ਤਾਂ ਆਵਾਜ਼ ਹੀ ਗਿਆ ਕਰਦੀ ਡਾਕਟਰ ਜਿਵੇਂ ਹੀ ਪੱਠੀ ਦਾ ਕੰਮ ਹੀ ਕਰ ਰਹੀ ਆ ਇਹ ਇਹ ਆਪਾਂ ਨੂੰ ਚੱਲ ਵੀ ਅੱਜ ਪੱਠੀ ਪੈਣੀ ਆ ਗੱਲੀ ਤੇ ਇੱਥੇ ਆਹ ਲੱਗਣੀ ਆ ਹੁਣ ਬਸ ਆਹ ਪੈ ਇੱਧਰ ਨੂੰ ਆਉਣੀ ਆ ਇੱਥੇ ਇੱਦਾਂ ਲੱਗਣਾ ਤੇ ਇੱਥੇ ਆਪਣਾ ਸੈਂਸਰ ਫਿੱਟ ਹੁੰਦਾ ਹੋ ਜੂਗਾ ਬਾਕੀ ਪੈ ਪੌਂਪਾਂ ਲੱਗ ਗਈਆਂ ਆਹ ਲੱਗ ਗਿਆ ਆਹ ਹੋ ਗਿਆ ਸਾਰਾ ਆਹ ਨਹੀਂ ਚੱਲਵੀਆਂ ਲੱਗੀਆਂ ਆਹ ਪੈ ਪੈ ਗਈ ਆਹ ਪੈ ਗਈਆਂ ਆਹ ਵਾਲੇ ਸਾਹ ਨਹੀਂ ਲੱਗਣੀ ਆ ਕਹਿੰਦੀ ਉੱਪਰ ਵਾਲੀ ਵੱਡੀ ਪੈਪ ਦੀ ਕਮੀ ਸੀ ਲੈ ਇਹਦਾ ਪਹਿਲਾਂ ਹੀ ਬੈਂਡ ਬੁੰਡ ਪਾਏ ਪਿਆ ਸਾਰੇ ਹੈ ਸਰਚ ਸੜ ਜਾਣਾ ਸਰਚ ਵੀ ਨਹੀਂ ਨਾਲ ਵਾਧੂ ਵੱਡੀ ਆ ਮੈਂ ਕਹਿੰਦਾ ਤਾਂ ਹੀ ਲੱਗ ਗਿਆ ਨਹੀਂ ਬਾਬੇ ਵੱਧ ਬੈਂਡ ਪੈ ਗਏ ਹੈਂ ਜੇ ਬੈਂਡ ਵੱਧ ਪੈ ਗਏ ਬੰਦ ਕਰਨੀ ਆ ਹੁਣ ਇਹਦਾ ਢੋਂਜੂ ਜਿਹਾ ਲਾ ਜਾਣੀ ਹੈਗਾ ਉਹ ਇਹਨੂੰ ਇਸ ਕੋਈ ਨਹੀਂ ਹੈਗਾ ਇੱਥੇ ਇਹਨੂੰ ਬੰਦ ਓਏ ਹੋਏ ਮਚਾਤਾ ਓਏ ਆਪਾਂ ਭਈ ਆਏ ਆ ਭੁੱਲ ਗਏ ਹੀਗਾ ਚੱਲੇ ਤਾਂ ਕੁਝ ਵੀ ਨਹੀਂ ਆਪਾਂ ਵੱਡਾ ਹੀ ਲਾਦਾ ਬਾਈ ਵੱਡਾ ਹੀ ਤੇ ਇਹਨੂੰ ਇੱਥੇ ਬੈਲਡਿੰਗ ਕਰ ਅੰਦਰ ਬੈਲਡਿੰਗ ਕਰ ਦੇਣਾ ਆਪਾਂ ਇਹ ਐਂ ਖੁੱਲ ਗਿਆ ਸੀ ਨਾ ਕਿਤੇ ਨਹੀਂ ਕੋਜਰ ਮੈਂ ਬੰਦ ਕੀਤਾ ਹੱਥ ਨਾਲ ਫੇਰ ਉਹਨੇ ਉਹ ਫੜੀ ਆ ਤੜ ਜੀ ਮੈਂ ਸਿੱਧੀ ਐਂ ਹਵਾ ਕੱਢੀ ਜਾਂਦਾ ਸੀਗਾ ਇੱਥੇ ਬੰਦ ਹੋ ਗਈ ਫੇਰ ਆਊ ਸਵਾਦ ਮੇਰੇ ਵੀਰੇ ਉਹ ਕਿੰਨੀ ਸੋਹਣੀ ਹੁੰਦੀ ਆ ਪੱਕੀ ਦੇਖ ਲੈ ਇੱਕ ਮਿੰਟ ਚ ਕਾਰੀਗਾ ਸਕਿੰਟ ਜੀ ਕਰਤੀ ਮਿੰਟ ਵੀ ਨਹੀਂ ਲਾਇਆ ਕੱਟੀ ਜਾਂਦਾ ਬਜਾਰਾ ਕੱਟਣੀ ਆ ਹੀ ਇਹ ਹੁਣ ਨਹੀਂ ਖੁੱਲਦੀ ਫੋਕਸ ਨਹੀਂ ਹੋਇਆ ਮੇਰੇ ਫੋਨ ਦਾ ਕੈਮਰਾ ਆ ਗਿਆ ਫੋਕਸ ਹੀ ਨਹੀਂ ਕਰਦਾ ਪੈਪ ਚੱਕੀ ਹੋਈ ਇੱਧਰ ਪ੍ਰੈਸ਼ਰ ਵੱਧ ਪੈਣੇ ਕਹਿੰਦੇ ਗੱਡੀ ਲਈ ਬਸ ਆਹੀ ਰਹਿ ਗਿਆ ਨਿਬੜ ਗਿਆ ਕੰਮ ਆਪਣਾ ਚੱਕੀ ਜੀ ਨਿਬੜ ਗਿਆ ਵੀਰ ਹੁਣ ਇਹਦੇ ਉੱਤੇ ਕੋਹਣੀ ਬਹਿ ਗਿਆ ਤੇ ਆ ਜੀ ਇਹਦੀ ਜਗ੍ਹਾ ਸੀੜੀ ਲੱਗੂ ਤੋਂ ਬਾਅਦ ਚੋਂ ਸੀਨ ਕੱਢ ਕੇ ਕਿਉਂਕਿ ਭਾਈ ਗੱਲ ਉਹ ਵੀ ਸਹੀ ਆ ਹੁਣ ਕਿੰਨੀ ਮੋਟੀ ਪੈਪ ਜਾਂਦੀ ਆ ਉਹਦਾ ਪਤਲੀ ਜੀ ਪੈਪ ਬਣ ਜਾਣੀ ਆ ਬਾਅਦ ਚੋਂ ਤਾਂ ਐ ਤਿੱਖੀ ਜੀ ਕਰਕੇ ਜਿਹਨੇ ਸੀਟੀ ਮਾਰਨੀ ਆ ਬੈਕ ਤੇ ਆ ਹੋਰ ਹੀ ਕੋਹ ਜਿਹਾ ਬਣ ਜਾਣਾ ਤਿੱਖੀ ਜੀ ਕਰਕੇ ਤੇ ਹੁਣ ਤਾਂ ਇਹੀ ਲੱਗੂ ਉਦੋਂ ਬਾਅਦ ਲਾ ਦਾਂਗੇ ਉਹ ਫਿਰ ਬੰਨੂ ਸਵਾਦ ਕਿਉਂਕਿ ਆਪਣਾ ਕੂੰ ਕਿਵੇਂ ਮਾਰਦੀ ਹੁੰਦੀ ਆ ਓਏ ਆ ਗਾ ਤਬਾਹ ਕਰ ਗਿਆ ਤੂੰ ਖਿਸ਼ਟੀ ਸਨੀਕਰ ਨਹੀਂ ਆਉਣੀ ਹੈ ਵੀਰੇ ਦਵਾਉਣੀ ਆਏ ਹਾਂ ਬਾਈ ਨੇ ਵੀ ਕੰਮ ਪੂਰਾ ਤਸੱਲੀ ਬਖਸ਼ ਕੀਤਾ ਹੈ ਨਾ ਕੰਮ ਵਧੀਆ ਕੀਤਾ ਤਸੱਲੀ ਬਖਸ਼ ਹੁਣ ਤਾਂ ਨਾੜੀ ਕਸਨੇ ਆ ਟਰੈਕਟਰ ਅਲਵਾਰਾ ਵੀਡ ਕਲੱਬ ਦਾ ਲੱਗੀ ਆ ਇੰਸਟਾਗ੍ਰam ਤੇ ਕੀ ਸਰਚ ਮਾਰਨਾ ਅਲਵਾਰਾ ਵੀਡ ਕਲੱਬ ਬਾਕੀ ਤੁਸੀਂ ਜਾਣਦੇ ਕੀ ਐਚਐਫਸੀ ਐਚਐਫਸੀ ਹੁਣ ਲਗਾ ਦੀ ਇਹਦੇ ਵੀ ਓਏ ਬਾਕੀ ਆਪਣੇ ਜਿੰਨਾ ਹੈ ਓਏ ਹੁਣ ਲਗਾ ਦੀ ਇਹਦੇ
बैंडी पई है इधर, देख के बैंडी जी पई है इधर, सीढ़ी सुन रहे काली कली सीढ़ी सुन दी हूं वापस बैंडी बुंडी करा के सनाक सनुसर कर दिए शो कर दिए चलिए घर में एक पैप का सुना लिया आवाज जी का बहुत जज गई हूँ देखो भट्ठी तो बिना है तो भट्ठी तो बिना सीढ़ी भी मारता गली है ना नहीं तो अगर बड़ा रौला पाँदा जी जिमें हम भट्ठी भुट्ठी कुछ नहीं है डायरेक्ट आ सदा ही पैप नहीं देखे जी तुम्हें कोई साहब आप होने अगे बह गए प्रदर्शन देखो भाई सीटी का बड़ा सवाद आ ट्रैक्टर की आवाज जमा ही मार गई सीटी भी रह गई कैसा प्लेट ला ला वो फड़ी आए हाय ओए ओए करता ही पैरा दिलों की ड्रम जहा ट्राली लग्या नहीं है तो टैंकी फुल चला के देखेगा तो उधरों टैंकी फुल करा यार मूहे वेट है नहीं बड़ा पंगा पाँगा टायर थले नहीं लगते भारा बड़ा जा रहा सतवंत मैं क्या पिछले लंबा वेट हूँ कल पहला वेटा का हल करा थोड़ा तो टैंकी जी फुल करिए खुल ही बैठा ढक्कन मैं बहुत मोटर से फुल कर लेनी टैंकी ड्रम एक आ गया चलो और टैंकी भी भरानी आ फिर भराने काली काली ड्रम चक ले टैंकी फुल करा के शाम को देखो वहन फेर लगे मैं तंग होना जोर पा पर हूँ की तंग होना झोटा हूँ तो मूहे हूँ तो खिचू गया तेल के बच्चे भी चक्या नहीं लाद पैर सुटना नहीं हो चकन वाली होगी तो चक लिया चक लिया नहीं चकिया नहीं चक लिया चक लिया फुल नहीं आह सीटी अड़े का फुल नजारे आ गए बाकी मैं दस ही जी दूजी सीटी होंगी बैग है ना छक जानी सीटी आ होंगी जी बैग होंगी वह बैग मारती है वो छक कह देंगे उन्होंने है वो आप सीजन तो वेले होकर लवावे भाई कहता भी साढ़े ना लवाई एक डरबो बड़ी आ
ਤੇ ਉਹਦੀ ਨਾ ਪੈਪ ਬਹੁਤ ਪਤਲੀ ਹੁੰਦੀ ਆ ਮੂਹਰੇ ਜਿਹੜੀ ਬੈਂਡ ਪੈਂਦਾ ਬਹੁਤ ਪਤਲਾ ਪੈਂਦਾ ਉਹ ਘੁੱਟਦੀ ਅੰਦਰੋਂ ਹਵਾ ਉਹ ਬਸ ਸਹੀ ਨਹੀਂ ਜਾਣ ਦਿੰਦੀ ਹੈਗੀ ਹੈ ਨਾ ਕਿਉਂਕਿ ਕਿੱਥੇ ਮੋਟਾ ਪੈਪ ਨਿਕਲਦਾ ਸਲੰਸਰ 'ਚ ਆਉਣ ਕਿੰਨੀ ਵਧੀਆ ਬੈਂਡੀ ਆ ਉਹ ਤਿੱਖੀ ਦੁੱਖੀ ਹੋ ਜਾਂਦੀ ਆ ਵੀ ਉਹਨਾਂ ਨੂੰ ਉਹ ਜੀ ਬਾਜੋ ਕਰਾ ਲਿਓ ਅਤੇ ਉਹ ਬਾਜੋ ਕਰਾਵਾਂਗੇ ਲਾਲ ਦੀ ਗੱਡੀ ਐਂ ਚਲਾਉਂਦੇ ਹਾਂ ਸੀੜੀਆਂ ਸਵਾਦ ਲੈਂਦੇ ਸਲੰਸਰ ਯਾਰ ਮੋਟਾ ਵਧੀਆ ਇਹਦਾ ਜਿਵੇਂ ਆਵਾਜ਼ ਯਾਰ ਭਾਰੀ ਜੀ ਆਵਾਜ਼ ਆ ਅਤੇ ਉਦੋਂ ਬਾਅਦ ਆਪਾਂ ਪਤਲੀ ਬੈਂਡੀ ਪਾਵਾਂਗੇ ਜਮ੍ਹਾਂ ਤੁਹਾਨੂੰ ਸਾਰਾ ਕੁਝ ਅੱਗੇ ਦਿਖਾਵਾਂਗੇ ਬਾਕੀ ਓਕੇ ਯਾਰ ਬੂਟਾ ਮਲਚਰ ਪਾ ਲਿਆ ਟੈਂਕੀ ਕਰ ਲਈ ਫੁੱਲ ਪਲੇਟ ਜੀ ਮੈਂ ਲਾ ਆ ਟੈਂਕੀ ਜਮ੍ਹਾਂ ਸਿਰੇ ਲਾ ਦੀ ਘਰੋਂ ਦਾ ਭਰਿਆ ਹੁਣ ਜਮ੍ਹਾਂ ਇੱਥੇ ਤੱਕ ਢੱਕਣ 'ਤੇ ਆ ਗਏ ਲੇ ਲੈ ਜਾ ਕੇ ਰਾ ਜਮ੍ਹਾਂ ਟਾਪ ਗੇਅਰ ਤੋਰਿਆ 15-2 ਹਜ਼ਾਰ ਚੱਕਰ ਦੇ ਇੱਥੇ ਹੈਗਾ 16-17 ਹਜ਼ਾਰ ਚੱਕਰ ਦੇ ਨਜ਼ਾਰੇ ਹੈ ਜਾਓ ਅਤੇ ਬਾਕੀ ਹੁਣ ਜੋਨੇ ਆ ਰਾਤ ਨੂੰ ਮਲਚਰ ਮਾਰਨ ਲੱਗਿਆ ਵਾ ਜੋਇਆ ਦਾਪੀ ਜਾਣਾ ਇਹ ਦਿਖਾਵਾਂਗੇ ਤੁਹਾਨੂੰ ਅੱਗੇ ਇਹ ਜਿੱਥੇ ਤੱਕ ਮੈਨੂੰ ਲੱਗਦਾ ਇਹ ਚੋਪਰ ਆ ਨਾ ਮਲਚਰ ਮੈਨੂੰ ਲੱਗਦਾ ਇਹ ਚੋਪਰ ਹੁੰਦਾ ਮਲਚਰ ਦੂਜਾ ਹੁੰਦਾ ਨਾ ਦਸ ਕਿਲੋ ਅਤੇ ਇਹ ਯਾਰ ਇੰਨਾ ਉਹ ਨਹੀਂ ਚੱਲਦਾ ਉਹਨੂੰ ਪਤੰਦਰ ਨੂੰ ਆਪਾਂ ਤੇਜ਼ ਚਲਾਉਂਦੇ ਹਾਂ ਹੁਣ ਮੂਹਰੂ ਦਾ ਟਰੈਕਟਰ ਗੇਅਰ ਚੱਕੀ ਜਾਂਦਾ ਜੇ ਆਪਾਂ ਇਹਨੂੰ ਤੋਰਦੇ ਵੱਧਦਾ ਹੈ ਨਾ ਪਿੱਛੇ ਕੁਦਰਾ ਨਹੀਂ ਕਰਦਾ ਮੂਹਰੂ ਦਾ ਮੈਂ ਇਹ ਦੂਜੇ ਬੀਜ ਵੀ ਚੱਕਦਾ ਦੂਜੇ ਬੀਜ ਚੱਕਿਆ ਕੁਦਰਾ ਘੱਟ ਕਰਨ ਲੱਗ ਗਿਆ ਡੰਡੇ ਹੱਡਣ ਲੱਗ ਗਿਆ ਵਿੱਚ ਵਿਚਾਲੇ ਫਿਰ ਗੇੜਾ ਗੇਅਰ ਹੀ ਛੋਟਾ ਪਾਇਆ ਅਤੇ ਉਹ ਚੀਜ਼ ਵੱਧ ਸਹੀ ਲੱਗੀ ਮੈਨੂੰ ਇਹਦੇ ਨਾਲੋਂ ਚਲੋ ਫਿਰ ਤਾਂ ਜਿੰਨਾ ਫਿਰ ਤਾਂ ਰਾਤ ਨੂੰ ਚਿਕਣਾਉਣਾ ਵਾ ਅਤੇ ਕੱਲ੍ਹ ਨੂੰ ਛੱਡ ਕੇ ਆਵਾਂਗੇ ਇਹਨੂੰ ਹਾਂਜੀ ਬਾਈ ਬਾਈ ਇੱਕ ਹੋਰ ਗੱਲ ਤਰੀਕ ਦੇਖੋ ਕਿੰਨੀ ਅੱਜ 24 ਅਕਤੂਬਰ ਅਤੇ ਅੱਜ ਦੁਸਹਿਰਾ ਆਹ ਦੇਖੋ ਆਪਣਾ ਦੁਸਹਿਰਾ ਚੱਲਦਾ ਅਤੇ ਸਾਰੇ ਦੁਬੜੀ ਦੁਬੜੀ ਹੋਣੀ ਸਭ ਦੁਸਹਿਰੇ ਦੇ ਬੈਠੇ ਆਪਾਂ ਲੱਗੇ ਪਿਆ ਵੀ ਦੁਸਹਿਰਾ ਮਨਾਉਣਾ ਕਿਆ ਬਾਤ ਕਿਆ ਯਾਰ ਕਿੰਨਾ ਮਿਹਨਤਾਂ ਕਰਦਾ ਫਿਰ ਜਿਹੜਾ ਯਾਰ ਫੋਨ ਦੀ ਮੈਮਰੀ ਫੋਨ ਲੁੱਕ ਪਿਆ ਥੋੜ੍ਹਾ ਜਿਹਾ ਹੁਣ ਆਹ ਕੱਟ ਕੁੱਟੇ ਕਲੈਕਟ ਬਣਾ ਰਿਹਾ ਸੱਤ 7.5 ਹੋ ਗਏ ਹਾਲੇ ਤੱਕ ਲੱਗੇ ਹੋਏ ਹਾਂ ਜਿੱਦਾਂ ਉਹੀ ਗੇਅਰ ਚੱਲਦਾ ਕੌਣ ਨਹੀਂ ਬਦਲਿਆ ਉਹ ਵੀ ਚੱਲੀ ਜਾਂਦਾ ਬੜਾ ਆਸ ਘੜੀ ਪਾਣੀ ਪੂਣੀ ਪਾਦਾ ਪੀਣ ਖੁੱਲ੍ਹੇ ਜੀ ਝੱਗੀ ਪਾਲੀ ਇੱਕ ਇੱਧਰ ਉਹ ਕੀਤੀਆਂ ਨੇ ਏਅਰ ਡ੍ਰੋਪ ਸਾਰੀਆਂ ਵੀਡੀਓ ਮੈਮਰੀ ਫੁੱਲ ਹੋ ਗਈ ਸੀ ਫੋਨ ਤਾਂ ਸਹੀ ਸੀਗਾ ਤੁਹਾਨੂੰ ਹੁਣ ਏਅਰ ਡ੍ਰੋਪ ਕਰਕੇ ਪਿਛਲੇ ਵਲੋਗ 'ਚ ਵੀ ਪਿਆ ਸੀਗਾ ਕਾਫੀ ਕਲਿੱਪਾਂ ਹੋ ਜਾਂਦੀਆਂ ਰੀਲਾਂ ਰੂਲਾਂ ਹੋ ਜਾਂਦੀਆਂ ਬਾਕੀ ਹੁਣ ਇੱਧਰ ਏਅਰ ਡ੍ਰੋਪ ਕਰਕੇ ਆਪਣੇ ਵਾਲਾ ਫੋਨ ਹੋ ਗਿਆ ਖਾਲੀ ਹੁਣ ਬਣੂੰਗਾ ਵਲੋਗ ਅਤੇ ਘਰ ਆ ਕੇ 2 ਮਿੰਟ ਸਾਹ ਜਿਹਾ ਲੈਣਾ 8:30 ਹੋ ਗਏ ਸੀ ਇਹਨਾਂ ਨੇ ਰੋਟੀ ਖਾ ਲਈ ਭੁੱਖ ਲੱਗੀ ਪਈ ਸੀ ਸਵੇਰ ਦੀ ਰੋਟੀ ਖਾਧੀ ਹੋਈ ਆ ਉੱਥੇ ਵੀ ਨਹੀਂ ਖਾਧਾ ਕੁਛ ਅਤੇ ਬਾਈ ਅਰਬੋ ਦੇ ਨਹੀਂ ਆ ਰਹੇ ਆ ਫਿਲਹਾਲ ਦੀ ਘੜੀ ਤਾਂ ਮਲਚਰ ਚੱਲ ਪਾਇਆ ਉਹ ਆ ਚੋਪਰ ਜਿਹਾ ਕੀ ਆ ਚੋਪਰ ਖਾਣੀ ਮਲਚਰ ਨਜ਼ਾਰੇ ਬੰਨੀ ਜਾਂਦੀ ਆ ਹੈ ਨਾ ਅਤੇ ਬਾਕੀ ਤੁਹਾਨੂੰ ਦੱਸ ਦਿੱਤਾ 61 ਨੰਬਰ ਇਹ ਰੇਡ ਵੀ ਦੱਸਤਾ ਸੀਗਾ ਬਾਕੀ ਤੁਸੀਂ ਪਰਫੋਰਮੈਂਸ ਦੇਖ ਵੀ ਲਈ ਬਾਕੀ ਤੁਹਾਨੂੰ ਦਿਖਾਵਾਂਗੇ ਇਹਦੀ ਪਲਟਾਵਿਆਂ ਅਤੇ ਟਰਾਲੀ ਟਰੂਲੀ ਜਿਹੜੀ ਚੀਜ਼ਾਂ ਆਪਾਂ ਰੈਗੂਲਰ ਚਲਾਉਂਦੇ ਸੀ ਪਹਿਲਾਂ ਹੈ ਨਾ ਮੈਨੂੰ ਵੀ ਉਹਨਾਂ ਚੀਜ਼ਾਂ ਦੀ ਪਤਾ ਲੱਗਣਾ ਵਾ ਅਤੇ ਆਪਣਾ ਉੱਥੋਂ ਪੰਪ ਵੀ ਆ ਜਾਣਾ ਹੁਣ ਕੱਲ੍ਹ ਕੁੱਲ ਨੂੰ ਪੰਪ ਆਜੂਗਾ ਜਿਹੜਾ ਉੱਥੇ ਪਿਆ ਪਟਿਆਲਾ ਆਪਣਾ ਜਾਣੀ ਆਪਣੇ ਰੇਟਰ ਵਾਲਾ ਪੰਪ ਹੁਣ ਤਾਂ ਹੋਰ ਲੱਗਿਆ ਹੋਇਆ ਹੈ ਨਾ ਉਹ ਵੀ ਆ ਜਾਣਾ ਉਹਦਾ ਵੀ ਕਰ ਕਰਕੇ ਕੰਮ ਆਪਾਂ ਰੈਡੀ ਕਰ ਦੇਣਾ ਵਾ ਓਕੇ ਯਾਰ ਬੂਟਾ ਹੁਣ ਚਕੰਡੂ ਹੀ ਬਣਾਵਾਂਗੇ ਇਹਨੂੰ ਅੱਗ ਦੀ ਲਾਟ ਬਣਾਵਾਂਗੇ ਅਤੇ ਬਾਕੀ ਤੁਹਾਨੂੰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਬਾਕੀ ਜਾਣਕਾਰੀ ਕੋਈ ਰਹਿ ਗਈ ਹੋਈ ਦੱਸਣੀ ਥੱਲੇ ਕਮੈਂਟ ਕਰ ਦਿਓ ਆਪਾਂ ਅਗਲੀ ਵੀਡੀਓ ਦੇ ਵਿੱਚ ਉਹ ਵੀ ਸਾਂਝੀ ਕਰਾਂਗੇ ਜੀ ਅਤੇ ਓਕੇ ਯਾਰ ਬੂਟਾ ਇੰਸਟਾਗ੍ਰਾਮ ਫੋਲੋ ਕਰ ਲਿਓ ਇੱਥੇ ਸਬਸਕ੍ਰਾਈਬ ਕਰ ਲਿਓ ਤੁਹਾਨੂੰ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ ਧੰਨਵਾਦ ਜੀ